दूसरा मौसम हुण बहुत डाउन जा रहा है, बहुत ठंड हो जानी है, उन्हां दा कोई मोश्चर नहीं। लगभग साढ़े इत्थे डिस्ट्रिक्ट गुरदासपुर की जी है वह मैनू मेरे 20% अजे वाढ़ी नहीं हुई। ठीक है जी, वो सारी वाढ़ी तुसीं देख के आ रहे हो, खलोती है और सारी डिगी है। इहदा कंप्रोमाइज़ कराना जरूरी है और पॉइंट दे विच जिहड़ा कंप्रोमाइज़ कट होना वो शो करके लग्या जाए भी किन्ना कट लगना। कोई कट नहीं लगूगा ही नहीं, 17 तक तो कोई कट नहीं, जिहड़े डिगे झोने उहनां दा मोश्चर सारा जाणा। मैं इहनां तों रिपोर्ट लै के मैं सरकार नाल टेक अप करदा, उहदा देखदे आ असीं की हल करना है। ठीक है ना, क्यों देखो उहदे लैक्शन करा के। ठीक है, 50 रुपए दस दे। नहीं नहीं, कोई 50 रुपए नहीं है जी। गल तुसीं इत्थे ना अपना डीएमओ साहब, हांजी हांजी, कर जिहड़ी करना है। देखो डीएमओ साहब, ये ना आपा मैं चीफ एग्रीकल्चर अफसर नूं कहना, वो सारा सर्वे करा के ना ये देखते हैं भी असीं किन्ना झोना है, उस की प्रॉब्लम आ रही ने जिहड़े नवीं दियां, उहदी फिर एक रिपोर्ट तैयार करके उहदे एक दिन च हल करा। देखो तुहाडा कंप्रोमाइज़ ही इत्थे अग लाउण दी, सौ दे विचों देखो नहीं अग लग रही। बिल्कुल ठीक है, डिस्ट्रिक्ट गुरदासपुर ही पहला पहल करेगा अग लाउण दे विच, पिछले साल भी हैगा, ऐतकी भी हैगा, अगले साल तुहाडा 0% आएगा गुरदासपुर। जिमीदार कर रहे तुसीं भी इहनां नाल एग्री करो सर। बिल्कुल कर रहे, जिहड़ी मेन प्रॉब्लम है साडी उह है हले डिगे झोने दी। हुण मॉइस्चर किन्ना आ रहा है? मॉइस्चर देखो जी हले घट तों घट भी अहीं लावांगे ना, 20-22 तों घट नहीं आना। 20-22 हाँ जी, चलो घट तों घट मुख्यमंत्री साहब ने कहा है सारे ही चुकांगे, हुण हाइब्रिड बीज जिहड़े ने ओह नहीं विक रहे, 2050 रुपए तो वध नहीं लै रहे सैलर वाले। मेरे इस इहदी कोई ध्यान च नहीं आई, जिहड़ा हाइब्रिड दा प्रॉब्लम जी हैगी है, सरकार ने आश्वासन दवाया हैगा कि इहदा असीं सेंट्रल गवर्नमेंट टेकअप करके इहदा जो भी सर्वे वगैरह करके ते इहदी एक कमेटी बना के जांच हो रही है, वो जांच जो उहदा जीड लाऊगा असीं सैलर वाले तो सरकार दा हैगा भी सेंटर तो वो रिलैक्सेशन दवावांगे। सैलर कट लगन दी कोई गल नहीं, सैलर वाले कहंदे उहदे च पैडी सानूं घट मिलदी आ। देखो जे उहनां दे कहना तां ही तां सरकार ने सेंटर नाल टेकअप कीता ते उहदी कमेटी बना के उहदे सारे ट्रायल हो रहे ने। ठीक है ना, बट जिहड़ी कट वाली गल है बिल्कुल जायज़ नहीं है, ना असीं इह लगन दे। ਹੁਣ ਦੇਖਿਓ ਟਰਾਲੀ ਮੁੜ ਕੇ ਆਈ ਆ ਸੈਲਰ ਤੋਂ, ਜਿਹੜੀ ਮੈਂ ਕਹਿੰਦਾ ਵਾਪਸ ਜਾਊਗੀ ਉੱਥੇ ਪਤਾ ਕਰ ਰਹੇ। ਜਦੋਂ ਕੱਟ ਲੱਗਦਾ 100 ਰੁਪਏ 200 ਰੁਪਏ ਜ਼ਿਮੀਦਾਰ ਤੇ ਵੇਚ ਕੇ ਚੱਲ ਗਿਆ, ਆੜਤੀ ਤੇ ਵੀ ਮੁਸ਼ਕਲ ਆ ਗਈ ਜੀ, ਆੜਤੀ ਹੁਣ ਕਿੱਥੋਂ ਪੈਸੇ ਦੇਗਾ ਉਹ? ਕੱਟ ਸਾਡੇ ਵੱਲੋਂ ਕੋਈ ਨਹੀਂ ਹੈ, ਅਸੀਂ ਪੂਰਾ 100% ਪੇਮੈਂਟ ਜ਼ਿਮੀਦਾਰ ਦੇ ਅਕਾਊਂਟ 'ਚ ਜਾਂਦੀ ਹੈ ਤੇ ਉੱਥੇ ਜਾਊਗੀ। ਜਿੱਥੇ ਇੱਕ ਮੇਰੇ ਧਿਆਨ 'ਚ ਆਏ ਸੀ ਬਟਾਲੇ ਕੱਟ ਦੀ ਪ੍ਰੋਬਲਮ, ਤਾਂ ਇਮੀਡੀਏਟਲੀ ਅਸੀਂ ਉਹਦਾ ਲਾਇਸੈਂਸ ਕੈਂਸਲ ਕੀਤਾ ਆੜਤੀ ਦਾ, ਤੇ ਜਿਹੜਾ ਸੈਲਰ ਵਾਲੇ ਸੀ ਉਹਦੇ ਵੀ ਐਕਸ਼ਨ ਲੈ ਰਹੇ ਸਰ। ਆੜਤੀ ਦਾ ਕੋਈ ਕਸੂਰ ਨਹੀਂ, ਐਕਚੁਅਲੀ ਆੜਤੀ ਨੂੰ ਸੈਲਰ ਵਾਲਾ ਕੱਟ ਲਾ ਰਿਹਾ। ਨਹੀਂ ਨਹੀਂ, ਕੱਲ ਨਹੀਂ ਕੱਟ ਲੱਗੂਗਾ, ਜ਼ਿਮੀਦਾਰ ਵੇਚ ਕੇ ਚਲ ਗਿਆ, ਕੱਟ ਨਹੀਂ ਲੱਗੂਗਾ। 2100 ਰੁਪਏ ਲੈਣ ਦੇ। ਦੇਖੋ ਜਿਹੜਾ ਹੈਗਾ ਤੁਸੀਂ ਇੱਥੇ ਸਮਝੀ ਆਪਣਾ ਪੂਰਨ ਸਿੰਘ ਜੀ, ਕਿਹੜਾ ਪਿੰਡ ਆ? ਗਿਲਮਨ ਜੀ, ਤੁਸੀਂ ਝੋਨਾ ਲੈ ਕੇ ਆਏ ਹੋ, ਕੀ ਸਮੱਸਿਆ ਤੁਹਾਡੀਆਂ? ਮੱਛਾ ਜੀ ਇੱਥੇ ਪੁੱਛਣ ਨਹੀਂ ਦਿਆ ਕੋਈ ਕਿਉਂ ਨਹੀਂ ਜੀ। ਹਾਂਜੀ, 6 ਦਿਨ 7 ਦਿਨ ਹੋ ਗਏ ਬੈਠਿਆਂ ਨੂੰ ਜੀ। ਹਾਂਜੀ, ਕੋਈ 1500 ਕੋਈ 2000 ਲੰਦਾ ਜੀ। ਅੱਛਾ ਜੀ, ਸਰਕਾਰੀ ਰੇਟ ਨਹੀਂ ਮਿਲਦੇ। ਹਾਂਜੀ, ਨਹੀਂ ਵਿਕੇਗਾ ਤੇ ਫੇਰ ਕੀ ਕਰੋਗੇ ਇਹਨੂੰ? फसल नहीं विकदी तुहाडी, इहदा की हल की करना चाहुंदे हो? घर नूं लै जाओगे चुक के जां इहनूं? नहीं जी, अहीं इहो कहिंदे आ वेचांगे, अहीं ते बहुत माड़ा हाल जी। की भाव वेचोगे? समस्या ਉਹਨੂੰ ਹੀ ਕੱਟ ਲੱਗ ਰਹੀ ਹੈ। ਹਾਂਜੀ, ਅਤੇ ਜਿਹੜਾ 17 ਤੋਂ ਉੱਤੇ ਉੱਤੇ ਵੀ ਉਹਨਾਂ ਨੂੰ 50 ਰੁਪਏ ਦੇ ਕੱਟ ਦੇ ਪੁਆਇੰਟ ਦੇ ਹਿਸਾਬ ਨਾਲ ਲਾ ਰਹੇ ਨੇ, ਜਿਹੜੀ ਕਿ ਨਜਾਇਜ਼ ਕਰੇ ਜ਼ਿਮੀਦਾਰ ਨਾਲ ਅਤੇ ਆੜਤੀ ਨਾਲ। ਇਹ ਜ਼ਿਮੀਦਾਰ ਅਤੇ ਆੜਤੀ ਇਹਦੀ ਲੜਾਈ ਪਵਾ ਰਹੇ ਨੇ ਸੈਲਰ ਵਾਲੇ, ਅਤੇ ਇਹਨਾਂ ਨੂੰ ਸਰਕਾਰ ਵੱਲੋਂ ਅਪੀਲ ਅਸੀਂ ਕਰਦੇ ਹਾਂ ਵੀ ਇਹਨਾਂ ਨੂੰ ਰੋਕਿਆ ਜਾਵੇ, ਨਹੀਂ ਤਾਂ ਬਹੁਤ ਲੁੱਟ ਹੋ ਰਹੀ ਹੈ ਜ਼ਿਮੀਦਾਰ। ਜਿੱਦਾਂ ਬਾਕੀ ਮੰਡੀਆਂ ਵਿੱਚ ਵੀ ਉਹ 100 ਰੁਪਇਆ ਕੱਟ ਰੱਖਿਆ 17 ਮਾਸਚਰ ਦਾ, ਵੀ 17 ਮਾਸਚਰ ਤੋਂ 100 ਰੁਪਇਆ ਆਪਾਂ ਕੱਟਣਾ ਹੀ ਲੈਣਾ ਹੀ ਆ। ਤੇ ਇਹ ਕਾਨੂੰਨ ਮੰਡੀ ਦਾ ਵੀ ਉਹੀ ਹਾਲ ਆ? ਕਾਨੂੰਨ ਮੰਡੀ ਦਾ ਵੀ ਇਹੋ ਹਾਲ। ਤੇ ਜਿਹੜਾ 17 ਤੋਂ ਜ਼ਿਆਦਾ ਉਹਦਾ ਕੀ ਕਰਦੇ ਹੋ? 17 ਤੋਂ ਜ਼ਿਆਦਾ ਉਹਨਾਂ ਨੇ 50 ਰੁਪਏ ਪੁਆਇੰਟ ਦੇ ਰੱਖੇ ਨੇ। ਅੱਛਾ ਜੀ, ਇੱਕ ਪੁਆਇੰਟ ਤੇ ਜਦੋਂ ਕਿ ਅੱਗੇ 20 ਰੁਪਏ ਹੁੰਦਾ ਸੀ,
हूँ देखने को मिलिया से भी ट्राली वापस आ गई सैलर वाले ने वापस भेजती है पता नहीं कड़ी वजह करके भेजी है। अच्छा वो पैसों का मसला कि जो कोई मॉइस्चर ठीक है जी ਬਈ ਅੱਜ ਝੋਨਾ ਵੇਚਣਾ ਹੈ ਉਹ ਵਿਕ ਰਿਹਾ ਝੋਨਾ ਤੁਹਾਡਾ ਨਹੀਂ ਨਹੀਂ ਝੋਨਾ ਨਹੀਂ ਜਾਇਜ਼ ਵੇਚਦਾ ਜੀ ਕੀ ਮਸਲਾ ਕੀ ਆ ਮਸਲਾ ਇਹੋ ਜਿਹਾ ਵੀ ਜੋ ਰੇਟ ਆ ਉਹ ਰੇਟ ਪੂਰਾ ਫੁੱਲ ਨਹੀਂ ਦੇ ਰਹੀ ਗਵਰਨਮੈਂਟ ਨੂੰ ਕੀ ਨਾਮ ਆਪਣਾ ਤੇ ਕਿਹੜਾ ਪਿੰਡ ਆ ਮੇਰਾ ਪਿੰਡ ਗਿਲਮੰਜ ਅੱਛਾ ਨਾਮ ਕੀ ਆ ਰਤਨ ਸਿੰਘ ਠੀਕ ਹੈ ਕੀ ਹੁਣ ਆਰਤੀ ਕੀ ਕਹਿੰਦਾ ਆਰਤੀ ਵੀ ਹੋ ਗਲ ਕਹਿੰਦਾ ਆਰਤੀ ਦਾ ਕਸੂਰ ਇਹ ਚ ਕੋਈ ਨਹੀਂ ਹਾਂਜੀ ਆਰਤੀ ਦਾ ਕਹਿੰਦਾ ਵੀ ਮੇਰੀ 2300 ਨੂੰ ਮੇਰੇ ਚੱਲ ਕੇ 2400 ਨੂੰ ਵਿਕ ਜੇ 2500 ਨੂੰ ਵਿਕ ਜੇ ਹਾਂਜੀ ਕਿੰਨੇ ਜਿਹੜਾ ਗਾਹਕ ਹੈ ਖਰਾਬ ਨਾ ਹੋਵੇ ਕਿੰਨੇ ਨੂੰ ਵਿਕਦਾ ਵੈਸੇ ਹਾਂਜੀ ਕਿੰਨੇ ਨੂੰ ਕੀ ਰੇਟ ਲੱਗਦਾ 2300 ਸਾਢੇ 2300 ਦੇ ਲੱਗੇ ਰੇਟ ਆ ਹਾਂਜੀ ਤੇ 2000 ਤੋਂ ਵੀ ਡਾਊਨ 1800 ਤੱਕ ਵੀ ਲਾ ਰਹੇ ਆ 1800 ਤੱਕ ਵੀ ਲਾ ਰਹੇ ਆ 1800 ਤੱਕ ਲੈ ਹਾਂਜੀ 2 ਤੱਕ ਲਾ ਲਓ 2 ਤੋਂ ਤਾਂ ਦਿੰਦੇ ਨਹੀਂ ਤੇ ਅੱਛਾ ਜੀ ਹਾਂਜੀ ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਇਹ ਕਹਿਣਾ ਚਾਹਾਂਗਾ ਵੀ ਗਵਰਨਮੈਂਟ ਕੋਈ ਵੀ ਜਿਹੜਾ ਇਨਸਾਫ ਦੇਵੇ ਸਾਨੂੰ ਹੋਰ ਬਸ ਹਾਂਜੀ ਠੀਕ ਹੈ ਨਾਮ ਜੀ ਆਪਣਾ ਅਰਜਨ ਸਿੰਘ ਜੀ ਤੇ ਕਿਹੜਾ ਪਿੰਡ ਜੇ ਪਿੰਡ ਰੋਡਾ ਵਾਲੀ ਕੀ ਮਸਲਾ ਆਉਣ ਰਿਹਾ ਤੁਹਾਡੇ ਕੀ ਮਸਲਾ ਹੈ ਤੇ ਦੱਸ ਹੀ ਦਿੱਤਾ ਭਾਈ 17 ਜੀ ਦੋਵਾਂ ਨੇ ਕੱਟ ਲਾਉਣਾ 100 ਰੁਪਏ ਹਾਂਜੀ ਉਹ ਤੇ ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ ਉਹਦੇ ਨਹੀਂ ਲੱਗੂ ਹੁਣ ਦੂਜਾ ਮਸਲਾ ਤੇ ਆੜਾ ਨਹੀਂ ਜਾਣਦੀ ਮੋਚਰ ਇਹ ਵੀ ਦੱਸਤਾ ਹੁਣ ਅਗਲਾ ਮਸਲਾ ਸਾਡੀਆਂ ਹੁਣ ਡਿੱਪੀਆਂ ਝੋਨੇ ਉਹਨੂੰ ਕਮਾਨ ਜਿਹੜੀ ਆ 2000 ਲੈਂਦੀ ਉਹਦੀ ਸਾਡੇ ਡਬਲ ਲੈਣ ਦੀ ਆ ਉਹ ਵੀ ਜ਼ਿਮੀਂਦਾਰ ਉੱਥੇ ਹੀ ਮਾਰਿਆ ਗਿਆ ਇੱਥੇ ਕੱਟ ਨਾ ਮਾਰਿਆ ਗਿਆ ਦੱਸੋ ਜ਼ਿਮੀਂਦਾਰ ਤੈਨੂੰ ਤੇ ਕਰੂ ਕੀ ਅਗਲੀ ਗੱਲ ਪਰਾਲੀ ਦੀ ਜਦਕਿ ਉੱਥੋਂ ਵੀਡੀਓ ਆਉਂਦੇ ਆ ਦਿੱਲੀ ਇਲਾਕੇ ਵਿੱਚ ਵੱਖ ਵੱਖ ਤਾਂ ਵੱਖ ਵੱਖ ਪ੍ਰਦੂਸ਼ਣ ਆ ਅੱਗ ਲਾਉਣ ਤੋਂ ਪਹਿਲਾਂ ਇੰਨਾ ਚੱਲ ਰਿਹਾ ਅਤੇ ਕੀ ਹਟਾ ਇਹਦਾ ਇੱਥੋਂ ਦਾ ਧੂੰਆਂ ਉੱਥੇ ਜਾ ਕੇ ਜ਼ਿਆਦਾ ਪੈਂਦਾ ਸਿਰਫ ਦਿੱਲੀ ਇਕੱਲੀ ਹਾਂ ਇਹ ਕਰਕੇ ਜਿਹੜਾ ਨਾ ਡੀ ਸੀ ਸਾਹਿਬ ਨੇ ਤਾਂ ਤੁਹਾਨੂੰ ਕਿਹਾ ਵੀ 17 ਮਾਰਚ ਤੋਂ ਉੱਪਰ ਜਿਹੜਾ ਨਹੀਂ ਕੱਟ ਲੱਗੇਗਾ ਹਾਂਜੀ ਅਦਰਵਾਈਜ਼ ਸੈੱਲਾਂ ਵਾਲੇ ਕਹਿੰਦੇ ਵੀ 17 ਮਾਰਚ ਵਾਲਾ ਵੀ ਆਪਾਂ 100 ਰੁਪਏ ਕੱਟਣਾ ਲੈਣਾ ਹਾਂਜੀ ਹਾਂਜੀ ਕਹਿ ਰਹੇ ਜੀ ਹਾਂਜੀ ਕਹਿ ਰਹੇ ਆ ਪਰ ਹੁਣ ਆਪ ਡੀਐਮ ਦਾ ਨੰਬਰ ਲੈ ਲਿਆ ਹਾਂਜੀ ਜਿਹੜਾ ਕੋਈ ਆਰਟੀ ਆ ਜਾਂ ਦੂਜਾ ਕਰੂਗਾ ਉਹ ਆਪਾਂ ਡੀਐਮ ਕਰਕੇ ਜ਼ਰੂਰ ਚੁਕਾਵਾਂਗੇ ਸਵੇਰੇ ਅਸੀਂ ਦਿੱਲੀ ਅੱਜ ਆਪਣੇ ਕੱਲ੍ਹ ਜਾ ਕੇ ਡੀਸੀ ਦਫ਼ਤਰ ਧਰਨਾ ਵੀ ਇਸੇ ਮਹੀਨੇ ਦਾ ਕੱਲ੍ਹ 11 ਵਜੇ ਧਰਨਾ ਸਾਡਾ ਡੀਸੀ ਦਫ਼ਤਰ ਠੀਕ ਹੈ ਜੀ ਉੱਥੇ ਕੁਛ ਗੱਲਾਂ ਕਰਕੇ ਵਿਚਾਰ ਕੇ ਆਪਣੇ ਪ੍ਰਧਾਨ ਮੰਤਰੀ ਦੱਸਣਗੇ ਵਾਹਿਗੁਰੂ ਖਾਲਸਾ ਮਨ ਵਿੱਚ ਇਹ ਆ ਕਿ ਸਾਰਿਆਂ ਨੂੰ ਮਿੰਟ ਮਿੰਟ ਆਪਣੇ ਫਾਰਮੈਲਿਟੀ ਪੂਰੀ ਕਰਕੇ ਡੀਸੀ ਸਾਹਿਬ ਚਲੇ ਗਏ ਇੱਥੇ ਕੱਟ ਜਿਹੜਾ ਬਹੁਤ ਚੌੜਾ ਹੁੰਦੇ ਆ ਜਿਹਦੇ 14 ਜਾਂ 15 ਉਹਦਾ ਵੀ 100 ਰੁਪਇਆ ਕੱਟੀ ਜਾਂਦੇ ਆ ਹੁਣ 22 'ਤੇ ਪਹੁੰਚਦੇ ਆ ਪੂਰਾ ਰੇਟ ਨਹੀਂ ਲਿਆਉਂਦਾ ਅਤੇ ਡੀਸੀ ਸਾਹਿਬ ਤੋਂ ਤਾਂ ਅਸੀਂ ਬੁਝਾਉਂਦੇ ਚਾਹੁੰਦੇ ਆ ਕਿ ਕਿਸੇ ਦਾ ਕੱਟ ਨਾ ਲੱਗੇਗਾ ਸਾਰਿਆਂ ਦਾ ਨਹੀਂ ਲੱਗੇਗਾ 17 ਤੱਕ ਨਹੀਂ ਲੱਗੇਗਾ ਪਰ ਇਹ ਜਿਹੜੇ ਠੇਲਰ ਵਾਲੇ ਆ ਇਹਨਾਂ ਬਹੁਤਾ ਗਦਰ ਵਿਚਾਰਤਾ ਇਹਨਾਂ ਨੂੰ ਠੀਕ ਕਰਨਾ ਚਾਹੀਦਾ ਬਾਕੀ ਇਹ ਨਾ ਆੜਤੀਆਂ ਦਾ ਲਾਉਂਦੇ ਆ ਆੜਤੀ ਦਾ ਕਸੂਰ ਇੰਨਾ ਨਹੀਂ ਗਾ ਜਿੰਨਾ ਉਹ ਦੱਸਦੇ ਆ ਕਸੂਰ ਸਾਰਾ ਠੇਲਰਾਂ ਵਾਲਿਆਂ ਦਾ ਆਪਣੇ ਕੋਲੋਂ ਕੱਟ ਲਾਈ ਜਾਂਦੇ ਆ ਆਪਣੇ ਕੋਲੋਂ ਹੀ ਕੱਟ ਬਣਾਈ ਜਾਂਦੇ ਆ 14 ਵਾਲਾ ਵੀ ਕੱਟ ਜਿਹੜਾ ਉਹਨੂੰ ਵੀ ਕੱਟ ਲਾਉਂਦੇ 100 ਰੁਪਇਆ ਇਹਦੇ ਵਿੱਚ ਜੋ ਬੰਦਾ ਨਹੀਂਗਾ ਜ਼ਿਮੀਂਦਾਰ ਤੇ ਖਤਮ ਹੋ ਚੁੱਕਿਆ ਹਿਸਾਬ ਤੇ ਕੀ ਕਰੂੰਗਾ ਠੇਲਰ ਵਾਲਿਆਂ ਨੂੰ ਆਪਣਾ ਸੁਧਾਰ ਕਰਨਾ ਚਾਹੀਦਾ ਜੇ ਨਹੀਂ ਝੋਨਾ ਵਿਕਦਾ ਤਾਂ ਕੀ ਕਰੋਗੇ ਨਹੀਂ ਝੋਨਾ ਵਿਕਦਾ ਤਾਂ ਵੇਚਣਾ ਪਰ ਕੀ ਕਰਾਂਗੇ ਵੇਚਦਾ ਝੋਨੇ ਵੇਚਾਂਗੇ ਜੋ ਨਾਲ ਵੇਚਾਂਗੇ ਪੂਰਾ ਧਰਨੇ ਲਾ ਕੇ ਇੱਥੇ ਬਹਿ ਕੇ ਡੀਸੀ ਤੋਂ ਵੀ ਖਿੱਚ ਪਾਵਾਂਗੇ ਡੀਸੀ ਨੂੰ ਖਿੱਚ ਪਾਵਾਂਗੇ ਸਾਰਿਆਂ ਦੇ ਧਰਨੇ ਲਾ ਕੇ ਪੱਕੇ ਤੇ ਜਿਹਦਾ ਨਿੱਕੀ ਲਾਈ ਇਦਾਂ ਲੱਗਣੇ ਪਣੇ ਗਾੜੀ ਜੋ ਜੇਬੰਦੀ ਦਾ ਡੀਸੀ ਸਾਹਿਬ ਆਏ ਸੀ ਕੀ ਕਿਹਾ ਉਹਨਾਂ ਨੇ ਡੀਸੀ ਸਾਹਿਬ ਨੇ ਕਿਹਾ ਵੀ ਨਹੀਂ ਕੱਟ ਲਾਉਂਦਾ ਨਹੀਂ ਕੱਟ ਲਾਉਂਦਾ ਆਪ ਝੋਨਾ ਜੀ ਲਾਓ ਜੀ 16 ਤੱਕ 17 ਤੱਕ ਨਹੀਂ ਕੱਟ ਲੱਗੂਗਾ ਅਸੀਂ ਕੱਲ੍ਹ ਲੱਗਦਾ ਆ ਨਾ 126 ਦੀ ਉਹਨਾਂ ਗੱਲ ਕੀਤੀ ਹੈ ਕੋਈ 126 ਕਿਹਾ ਕਿ ਉਹ ਕਿੰਨੇ ਦੇ ਜ਼ਿਮੀਂਦਾਰਾਂ ਦੇ ਘਰਾਂ 'ਚ ਪਈ ਆ ਮੰਡੀਆਂ 'ਚ ਪਈ ਆ ਉਹ ਵੀ ਚੁਕਾਉਣੀ ਆ ਬਰਾਬਰ ਰੇਟ 'ਤੇ ਚੁਕਾਉਣੀ ਆ ਧਰਨੇ ਲਾ ਕੇ ਚੁਕਾਉਣੀ ਆ ਭਾਵੇਂ ਜੋ ਮਰਜ਼ੀ ਕੋਈ ਹੁੰਦਾ ਰਹੇ ਚੁਕਾਉਣਾ ਜ਼ਰੂਰ ਆ ਅਤੇ ਇਹਨਾਂ ਦੇ ਵਿੱਚ ਜਿਹੜੇ ਆ ਕੱਟ ਲਾਉਣਾ ਇਹ ਬੰਦ ਕਰਾਉਣਾ ਕੱਟ ਨਹੀਂ ਕਿਸੇ ਦਾ ਲੱਗਣ ਜਾਣਾ ਇਹ ਤਾਂ ਰੋਲ ਜਾਣਾ ਜ਼ਿਮੀਂਦਾਰ ਜ਼ਿਮੀਂਦਾਰ ਕਿੱਥੋਂ ਇੰਨਾ ਖਰਚਾ ਕਰੇਗਾ ਕਿੱਥੋਂ ਭਰੇਗਾ ਇਹੋ ਜਿਹੀ ਗੱਲ ਆ ਕਿ ਉਹ ਨਹੀਂ ਗੱਲ ਬਣਨੀ ਬਸ ਹਾਂਜੀ ਚੇਅਰਮੈਨ ਸਾਹਿਬ ਅੱਜ ਡੀਸੀ ਸਾਹਿਬ ਆਏ ਸੀ ਮੰਡੀ 'ਚ ਕੀ ਆਸ਼ਵਾਸਨ ਦਵਾਇਆ ਤੁਹਾਨੂੰ ਬਿਲਕੁਲ ਸਾਰੇ ਕਿਸਾਨ ਵੀ ਉੱਥੇ ਸੀ ਆੜਤੀ ਸਾਹਿਬਾਨ ਵੀ ਸਾਰੇ ਉੱਥੇ ਸੀ ਮੌਕੇ 'ਤੇ ਮੀਡੀਆ ਸਾਹਿਬਾਨ ਤੁਸੀਂ ਵੀ ਉੱਥੇ ਸੀ ਜੋ ਵੀ ਉਹ ਕਹਿ ਕੇ ਗਏ ਆ ਵੀ ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ ਜਿਨ੍ਹਾਂ ਦਾ 17 ਮੋਰਚਰ ਹੋਏਗਾ ਉੱਥੇ ਕੋਈ ਤੱਕ ਨਹੀਂ ਲੱਗਿਆ ਜਾਵੇਗਾ 17 ਮੋਰਚਰ ਵਾਲੇ ਨੇ 100 ਰੁਪਇਆ ਕੱਟ ਲਾਇਆ ਜੇ ਉਹ ਟਰਾਲੀਆਂ ਤਾਂ ਹੀ ਲੱਥਣਗੀਆਂ ਜਾਂ 100 ਰੁਪਇਆ ਕੱਟ ਲੱਗੇਗਾ ਉਹ ਮੀਟਿੰਗ ਹੋਈ ਹੈ ਸੈਲਾਂ ਵਾਲਿਆਂ ਦੀ ਐਕਚੁਅਲੀ ਜਿਹੜਾ ਉਸ ਤੋਂ ਵੱਧ ਵਾ 200 ਰੁਪਏ ਵੀ ਕੱਟ ਲੱਗ ਰਿਹਾ ਉਹ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ ਕਿਸਾਨ ਤਾਂ ਲੁੱਟਿਆ ਜਾ ਰਿਹਾ ਜੀ ਦੇਖੋ ਜੀ ਇਹ ਮੁੱਦਾ ਤੁਸੀਂ ਡੀਸੀ ਸਾਹਿਬ ਦੇ ਅੱਗੇ ਵੀ ਰੱਖਿਆ ਸੀ ਅਤੇ ਡੀਸੀ ਸਾਹਿਬ ਨੇ ਦੱਸਿਆ ਸੀ ਕਿ ਉਹ ਤੁਸੀਂ ਟਰਾਲੀ ਦੱਸੋ ਕਿਹੜੇ ਸੈਲਰ 'ਤੇ ਗਈ ਸੀ ਕਿੰਨੇ ਖੜੀ ਸੀ ਉੱਥੇ ਮੌਕੇ 'ਤੇ ਐਕਸ਼ਨ ਲਿਆ ਜਾਏਗਾ ਤੁਸੀਂ ਉੱਥੇ ਮੌਕੇ 'ਤੇ ਮੌਜੂਦ ਸੀ ਡੀਸੀ ਸਾਹਿਬ ਨੇ ਇਹ ਗੱਲਾਂ ਕਹੀਆਂ ਸੀ
ਤੁਸੀਂ ਚੇਅਰਮੈਨ ਹੋ ਮਾਰਕੀਟ ਕਮੇਟੀ ਕਾਨਵਨ ਦੇ, ਇਹ ਤੁਹਾਡਾ ਅਧਿਕਾਰ ਬਣਦਾ। ਮੈਂ ਤੁਹਾਨੂੰ ਦੱਸ ਦਿੱਤਾ ਵੀ ਫਲਾਨੀ ਟਰਾਲੀ ਮੁੜ ਕੇ ਆਈ ਆ, ਇਹ ਤੁਸੀਂ ਜਾਂਚ ਕਰਨੀ ਆ ਵੀ ਕਿਹਦੀ ਟਰਾਲੀ ਕਿੱਦਾਂ ਕਿਉਂ ਆਈ ਆ। ਦੇਖੋ ਜੀ, ਉਹ ਮੁਲਾਜ਼ਮਾਂ ਦੀ ਸਾਰਿਆਂ ਦੀ ਡਿਊਟੀ ਲਾ ਗਿਆ ਡੀਸੀ ਸਾਹਿਬ, ਮੈਂ ਵੀ ਲਗਾ ਦਿੱਤੀ ਆ, ਪਤਾ ਕਰਾਂਗੇ ਕਿਹੜੀ ਟਰਾਲੀ ਆ, ਕਿਹੜੇ ਸੈਲਰ 'ਤੇ ਗਈ ਸੀ, ਉਹ 'ਤੇ ਪੂਰੀ ਕਾਰਵਾਈ ਹੋਈ। ਠੀਕ ਹੈ, ਧੰਨਵਾਦ।